ਉਹਨੂੰ ਫਰੀਜ਼ ਕੀਤਾ ਹੋਵੇ, ਉਹਨੂੰ ਫਰਮੈਂਟ ਖਮੀਰ ਨਾ ਹੁੰਦਾ ਜਿਹਨੇ ਖਮੀਰੀ ਗਈ ਚੀਜ਼, ਠੀਕ ਹੈ, ਅਤੇ ਪੈਕ ਕਰਤੀ, ਇਹ ਫੂਡ ਪ੍ਰੋਸੈਸਿੰਗ, ਇਹ ਬੇਸਿਕ ਹੈ। ਇੱਦੋਂ ਅੱਗੇ ਸਭ ਕੁਛ, ਕੋਈ ਵੀ ਆਪਾਂ ਆਲੂ ਲੈ ਲਿਆ, ਆਲੂ ਤੋਂ ਬਾਅਦ ਚਿਪਸ ਬਣੇ, ਉਹਦਾ ਐਕਸ ਵਾਈ ਜੈਡ ਭੁਜੀਆ ਬਣਿਆ, ਕੁਛ ਵੀ ਬਣਿਆ, ਉਹਦਾ ਕਿਤੇ ਵੀ ਵਰਤਿਆ ਗਿਆ, ਉਹ ਪ੍ਰੋਸੈਸ ਹੋਇਆ। ਯਾਨੀ ਕਿ ਇੱਕ ਬੇਸਿਕ ਫੂਡ, ਮਤਲਬ ਆਲੂ ਪਿਆਜ਼, ਜਦੋਂ ਆਪਾਂ ਉਹਦਾ ਰੂਪ ਬਦਲਤਾ, ਉਹਦੀ ਆਪਣਾ ਪਿਊਰੀ ਬਣਾ ਲਈ, ਜਾਂ ਟਮੈਟੋ ਦਾ ਪੇਸਟ ਬਣਾ ਲਿਆ, ਅਦਰਕ ਦਾ ਪੇਸਟ ਬਣਾ ਲਿਆ, ਲਸਣ ਦਾ ਪੇਸਟ ਬਣਾ ਲਿਆ, ਤਾਂ ਕਿ ਉਹਦੀ ਸ਼ੈਲਫ ਲਾਈਫ ਵੱਧ ਗਈ ਔਰ ਲੰਬੇ ਸਮੇਂ ਤੱਕ ਵਰਤਿਆ ਜਾਣ ਲਈ, ਉਹਨੂੰ ਜਦੋਂ ਉਹਦੇ ਵਿੱਚ ਕੋਈ ਪ੍ਰੋਸੈਸ ਆ ਗਿਆ, ਉਹਨੂੰ ਕੱਟ ਲਿਆ, ਛਿੱਲ ਲਿਆ, ਕਰ ਲਿਆ, ਉਹ ਫੂਡ ਪ੍ਰੋਸੈਸਿੰਗ ਹੈ। ਹੁਣ ਇਹਨੂੰ ਗੱਲ ਸਮਝਣ ਦੀ ਇੰਨੀ ਹੈ, ਉਦੋਂ ਅੱਗੇ ਬਹੁਤ ਜ਼ਿਆਦਾ ਬਰੀਕੀਆਂ ਦਾ ਕੰਮ। ਸੋ ਤੁਹਾਨੂੰ ਫੂਡ ਪ੍ਰੋਸੈਸਿੰਗ ਕਲੀਅਰ ਹੋ ਗਏ ਨੇ ਵੀ ਕੋਈ ਵੀ ਫੂਡ ਹੈ, ਉਹਨੂੰ ਜਦੋਂ ਆਪਾਂ ਉਹਨੂੰ ਉਹਦੇ 'ਚ ਨੈਚੁਰਲ ਜਿਹੜੀ ਉਹਦੀ ਕੁਦਰਤੀ ਬਣਤਰ ਤੋਂ ਢਾਲ ਕੇ ਅਸੀਂ ਆਪਦੀ ਵਰਤੋਂ ਦੇ ਲਾਇਕ ਬਣਾ ਲਿਆ, ਉਹਨੂੰ ਪ੍ਰੋਸੈਸਡ ਫੂਡ ਹੈ। ਠੀਕ ਹੈ, ਦੇਖੋ ਉਹ ਆਪਾਂ ਹਿਸਟਰੀ ਦੀ ਗੱਲ ਕਰ ਚੁੱਕੇ, ਠੀਕ ਹੈ ਜੀ, ਵੀ ਇਹਦੀ ਹਿਸਟਰੀ ਤਾਂ, ਮਤਲਬ ਇਹਦੀ ਹਿਸਟਰੀ ਕਿਸੇ ਨੂੰ ਵੀ ਨਹੀਂ ਪਤਾ ਵੀ ਕਦੋਂ ਤੋਂ ਹੈ, ਜਦੋਂ ਤੋਂ ਇਨਸਾਨ ਆ ਉਦੋਂ ਤੋਂ ਫੂਡ ਪ੍ਰੋਸੈਸਿੰਗ। ਅਤੇ ਇਹਦੀ ਜਿਹੜੀ ਇਹ ਹੈਗਾ ਵੀ ਆਪਾਂ ਆਪਣਾ ਸਰ੍ਹੋਂ ਦਾ ਤੇਲ ਲਾ ਲਓ, ਅਚਾਰ, ਚਟਣੀਆਂ, ਠੀਕ ਹੈ ਜੀ, ਇਹ ਸਾਰੀਆਂ ਫੂਡ ਪ੍ਰੋਸੈਸਿੰਗ ਦਾ ਹਿੱਸਾ। ਅਤੇ ਸਭ ਤੋਂ ਜਿਹੜਾ ਇਹਦਾ 'ਚ ਸਮਝੋ, ਇਹਦੇ 'ਚ ਕੀ ਅੱਗੇ ਨਾ ਪ੍ਰਜ਼ਰਵੇਟਿਵਸ ਹੁੰਦੇ ਨੇ, ਸ਼ਾਇਦ ਪਤਾ ਹੋਵੇ, ਪ੍ਰਜ਼ਰਵੇਟਿਵ ਹੁੰਦੇ। ਸਭ ਤੋਂ ਕੁਦਰਤੀ ਪ੍ਰਜ਼ਰਵੇਟਿਵ ਹੈਗਾ ਖੰਡ ਅਤੇ ਨਮਕ, ਇਹ ਸਭ ਤੋਂ ਪਹਿਲਾਂ ਵਰਤਿਆ ਗਿਆ ਸੀ ਅਤੇ ਸਭ ਤੋਂ ਅਖੀਰ 'ਤੇ ਵੀ ਇਹੀ ਵਰਤਿਆ ਜਾਵੇ। ਇਹ ਕੁਦਰਤੀ ਹੈ, ਇਹ ਇਹਨੂੰ ਪ੍ਰਜ਼ਰਵ ਕਰਨ ਨੂੰ, ਫੂਡ ਪ੍ਰਜ਼ਰਵ ਕਰਨ ਨੂੰ ਸਭ ਤੋਂ ਪਹਿਲਾਂ ਹੈ ਔਰ ਸਭ ਤੋਂ ਬੇਸਿਕ ਹੈ ਵੀ ਜਿਹੜਾ ਆਪਾਂ ਹੁਣ ਤੁਸੀਂ ਘਰੇ ਅਚਾਰ ਪਾਉਂਦੇ ਹੋ, ਨਮਕ ਹੀ ਪੈਂਦਾ, ਹਲਦੀ ਪੈਂਦੀ, ਨਮਕ, ਉਹ ਕੁਦਰਤੀ ਚੀਜ਼ਾਂ ਦੇ ਨਾਲ ਹੀ ਜਿਹੜੀ ਪ੍ਰੋਸੈਸਿੰਗ ਹੋਈ ਹੋਈ ਹੈ, ਉਹੀ ਮਤਲਬ ਉਹ ਬੇਸਿਕ ਤੁਹਾਡੇ ਪ੍ਰਜ਼ਰਵੇਟਿਵ। ਠੀਕ ਹੈ ਜੀ, ਅੱਗੇ ਚਲੋ ਇਹ ਆਉਂਦਾ ਜੀ ਜਿਹੜਾ ਜਿਹੜੀ ਫਿਰ ਜਿਹੜੀ ਇਹਦੀ ਥੋੜ੍ਹੀ ਜਿਹੀ ਹੋਰ ਬਰੀਕੀ ਹੈ ਵੀ ਅੱਗੇ ਜਿਹੜਾ ਪਹਿਲਾਂ ਹੁੰਦਾ ਸੀ ਕੰਮ, ਜਿਹੜਾ ਪਹਿਲਾਂ ਤਾਂ ਹੁੰਦਾ ਰਿਹਾ ਪਰ ਜਿਹੜੀ 18ਵੀਂ ਅਤੇ 19ਵੀਂ ਸਦੀ ਦੇ ਵਿੱਚ ਸੀ ਨਾ, ਜਿਹੜੀ ਇਹਨੂੰ ਵੱਡੇ ਪੱਧਰ 'ਤੇ ਲੈ ਕੇ ਗਈ ਇਹਨੂੰ, ਉਹ ਸੀ ਫੌਜ ਦੀ ਜਿਹੜੀ ਪ੍ਰੋਸੈਸਿੰਗ ਦੀ ਇੰਡਸਟਰੀ ਵਧੀ ਨਾ, ਉਹਦਾ ਵਧਣ ਦਾ ਕਾਰਨ ਸੀ ਫੌਜ ਦੀਆਂ ਲੋੜਾਂ ਵੀ, ਜਿਵੇਂ ਜੰਗ 'ਤੇ ਜਾਂਦੇ ਸੀ ਫੌਜੀ, ਉਹਨਾਂ ਕੋਲ ਖਾਣਾ ਬਣਾਉਣ ਦਾ ਟਾਈਮ ਸੀ, ਉਹਨਾਂ ਕੋਲ ਮੁਹਿੰਮਾਂ 'ਤੇ ਰਹਿੰਦੇ ਸੀਗੇ, ਤਾਂ ਉਹ ਆਪਦੇ 'ਚ ਕੁਛ ਨਾਲ ਲੈ ਗਏ, ਕੋਈ ਮੀਟ ਲੈ ਗਏ ਉਸ ਤਰ੍ਹਾਂ ਦਾ, ਹੈ ਨਾ, ਕੋਈ ਸਕਾਇਆ ਹੋਇਆ, ਕੋਈ ਨਾਲ ਕੋਈ ਬ੍ਰੈਡ ਲੈ ਗਏ ਜਾਂ ਕੋਈ ਕੁਛ ਵੀ ਤਰ੍ਹਾਂ ਦਾ ਫੂਡ ਲੈ ਕੇ, ਜਿਹੜਾ ਕਿ ਜਿਹਦੀ ਸ਼ੈਲਫ ਲਾਈਫ ਵੱਧ ਟਾਈਮ ਤੱਕ ਹੋਵੇ। ਪਰ ਇਹਦੀ ਜਿਹੜੀ ਇਹਦੀ ਇੰਡਸਟਰੀਲਾਈਜੇਸ਼ਨ ਹੋਈ ਹੈ ਉਹ ਫੌਜ ਦੀ ਲੋੜ ਲਈ ਹੋਈ ਹੈ 18ਵੀਂ ਅਤੇ 19ਵੀਂ ਸਦੀ ਦੇ ਵਿੱਚ, ਯਾਨੀ ਕਿ 1700 ਕੁਛ ਤੋਂ ਲੈ ਕੇ ਜਿਹੜੀ 1800 ਤੱਕ, ਜਦੋਂ ਇਹ ਬਹੁਤ ਵੱਡੀ ਫੌਜੀ ਘਮਾਸਾਨ ਹੋਇਆ ਅਤੇ ਇੰਡਸਟਰੀ ਦੀ ਉਹ ਹੋਇਆ, ਇਵੋਲਵ ਹੋਈ ਇੰਡਸਟਰੀ। ਸੋ ਇਹਦਾ ਕਿਉਂ ਇੰਪੋਰਟੈਂਟ ਹੈ ਨਾ ਅੱਗੇ ਇਹ ਚੀਜ਼। ਮੈਡਮ ਉਹਨਾਂ ਨੂੰ ਬੁਲਾਓ, ਐਵੇਂ ਮੈਂ ਇੱਥੇ ਅੰਗਰੇਜ਼ੀ ਝਾੜੀ ਜਾਵਾਂ ਉਹ ਗੱਲਾਂ ਦਾ ਕੋਈ ਫਾਇਦਾ ਨਹੀਂ, ਨਾ ਮੈਨੂੰ ਚੰਗਾ ਲੱਗਦਾ ਜੀ, ਠੀਕ ਹੈ, ਕਿਉਂਕਿ ਕਿਸੇ ਟਾਈਮ ਅਸੀਂ ਵੀ ਬੈਠੇ ਹੁੰਦੇ ਜੀ, 10 ਸਾਲ ਪਹਿਲਾਂ ਅਸੀਂ ਵੀ ਜਦੋਂ ਪੜ੍ਹਦੇ ਸੀ ਕਲਾਸਰੂਮਾਂ 'ਚ ਅਸੀਂ ਵੀ ਐਂ ਬਹਿੰਦੇ ਹੁੰਦੇ ਸੀ, ਕੁਛ ਚੈਨੀਆਂ ਲੱਗੀਆਂ ਬਹਿ ਜਾਂਦੇ ਸੀ। ਚਲੋ ਠੀਕ ਹੈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਠੀਕ ਹੈ ਜੀ, ਡਾਕਟਰ ਸਾਹਿਬ ਦਾ ਕਿਉਂਕਿ ਪਿੰਡ ਤੋਂ ਹੀ ਬਿਲੋਂਗ ਕਰਦੇ ਨੇ ਔਰ ਇਹਨਾਂ ਦਾ ਰੂਰਲ
ਵੀ ਆਪਾਂ ਤੁਸੀਂ ਜੋ ਰੁਜ਼ਗਾਰ ਵਾਲਾ ਕੰਮ ਆ, ਔਰ ਇਹਨਾਂ ਨੇ ਮਸ਼ਰੂਮ ਫਾਰਮਿੰਗ ਦਾ ਆਪਣੇ ਪਿੰਡਾਂ 'ਚ ਕੰਮ ਕਰਦੇ ਆ, ਡਿਵਰਸੀਫਿਕੇਸ਼ਨ ਦੇ ਤਹਿਤ ਫਸਲਾਂ ਕਰਵਾਉਂਦੇ ਆ, ਉਹਦੇ ਵਿੱਚ ਰੁਜ਼ਗਾਰ ਦੇ ਮੌਕਿਆਂ ਲਈ ਤੁਹਾਨੂੰ ਵਧੀਆ ਜਾਣਕਾਰੀ ਜਿਹੜੀ ਅੱਜ ਦੇਣਗੇ ਤੁਸੀਂ ਇਹਨਾਂ ਦਾ ਲੈਕਚਰ ਤੁਸੀਂ ਬੜੇ ਧਿਆਨ ਨਾਲ ਸੁਣਨਾ, ਕਿਉਂਕਿ ਤੁਹਾਡਾ ਜਿਹੜੀਆਂ ਲੇਡੀਜ਼ ਦਾ ਕੀ ਰੋਲ ਆ ਉਹਦੇ ਵਿੱਚ, ਆਪਾਂ ਜਦੋਂ ਘਰ ਦੇ ਵਿੱਚ ਕੰਮ ਕਰਦੇ ਹਾਂ ਜਾਂ ਕੋਈ ਆਪਣੀ ਫਾਰਮਿੰਗ ਫੈਮਿਲੀ ਕੋਈ ਕੰਮ ਕਰਦੀ ਹੈ, ਸੋ ਉਸ ਲਈ ਮੈਂ ਡਾਕਟਰ ਸਾਹਿਬ ਨੂੰ ਬੇਨਤੀ ਕਰਦਾ ਵੀ ਤੁਹਾਡੇ ਰੂਬਰੂ ਹੋਣ ਅਤੇ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ। ਡਾਕਟਰ ਰਕਿੰਦਰ ਸਿੰਘ ਧਾਲੀ ਨੂੰ ਸਾਰਿਆਂ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅਤੇ ਮੈਂ ਜਿਹੜੀ ਡਾਕਟਰ ਸਾਹਿਬ ਨੇ ਦੱਸ ਦਿੱਤਾ ਮੇਰੇ ਬਾਰੇ, ਮੈਂ ਪਹਿਲਾਂ ਰਕਿੰਦਰਪ੍ਰੀਤ ਸਿੰਘ ਮੇਰਾ ਨਾਮ ਆ ਜੀ, ਮੈਂ ਪਹਿਲਾਂ ਇੱਥੇ ਬਤੌਰ ਖੇਤੀਬਾੜੀ ਵਿਕਾਸ ਅਫਸਰ ਇੱਥੇ ਸਵਾਲ ਭਰ ਰਿਹਾ ਸੀ। 3 ਮਹੀਨੇ ਪਹਿਲਾਂ ਮੇਰੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਸਿਲੈਕਸ਼ਨ ਹੋ ਗਈ, ਤੁਹਾਨੂੰ ਮੈਂ ਸਰਦੀ ਕੰਮ ਕਰ ਰਿਹਾ, ਪਿੰਡ ਮੇਰਾ ਮੱਲਿਆਣਾ ਜੀ, ਬੁੱਧਨੀ ਦੇ ਨਾਮ ਰਹਿ ਜਾਂਦਾ, ਅਤੇ ਕਿੱਤਾ ਖੇਤੀਬਾੜੀ ਹੈ ਅਤੇ ਨਾਲ ਅਸੀਂ ਮਸ਼ਰੂਮ ਦੀ ਖੇਤੀਬਾੜੀ ਕਰਦੇ ਹਾਂ। ਉਹਦੇ 'ਚੋਂ ਮੇਰੀ ਆਵਾਜ਼ ਆ ਰਹੀ ਹੈ ਉੱਚੀ ਬਹੁਤ? ਪਹਿਲਾਂ ਤਾਂ ਤੁਹਾਡੇ 'ਚੋਂ ਕਿਹੜੇ ਕਿਹੜੇ ਬੰਦੇ ਆ ਜਿਨ੍ਹਾਂ ਨੇ ਮਤਲਬ ਮਸ਼ਰੂਮ ਨੂੰ ਉੱਗਦੀ ਨੂੰ ਦੇਖਿਆ ਵਾ, ਜਾਂ ਉਹਦੇ ਬਾਰੇ ਕੋਈ ਵੀ ਜਾਣਕਾਰੀ ਹੈਗੀ ਹੈ? ਠੀਕ, ਕਿੱਥੇ ਤੁਸੀਂ ਕਿੱਥੇ ਉੱਗਦੀ ਨੂੰ ਦੇਖੀ? ਕਿਹੜੀ ਕਿਹੜੇ ਸੀਜ਼ਨ 'ਚ ਲਾਈਆਂ ਸੀਗੀਆਂ? ਪਿੰਗਰੀ ਜਿਹੜੀ ਇਹ ਨਾ ਅੱਡ ਅੱਡ ਮੌਸਮਾਂ ਦੇ ਵਿੱਚ ਹਰੇਕ ਤਰ੍ਹਾਂ ਦੀ ਮਸ਼ਰੂਮ ਉਗਾਈ ਜਾ ਸਕਦੀ ਹੈ। ਜਿਹੜੀ ਕਮਰਸ਼ੀਅਲੀ ਜਿਹਦੀ ਡਿਮਾਂਡ ਸਾਰਿਆਂ ਤੋਂ ਜ਼ਿਆਦਾ ਆ ਉਹ ਬਟਰ ਮਸ਼ਰੂਮ ਆ ਜਾਂਦੀ ਹੈ। ਉਹ ਤਕਰੀਬਨ ਗੋਲ ਜਿਹੇ ਰੰਗ ਦੀ ਹੁੰਦੀ, ਜਿਹੜੀ ਤੁਸੀਂ ਮਾਰਕੀਟ 'ਚ ਲਫਾਫਿਆਂ ਦੇ ਵਿੱਚ ਜਾਂ ਡੱਬੀਆਂ ਦੇ ਵਿੱਚ ਦੇਖਦੇ ਹਾਂ, ਉਹ ਬਟਨ ਮਸ਼ਰੂਮ ਹੀ ਹੁੰਦੀ ਹੈ। ਇੱਕ ਤਾਂ ਉਹਦਾ ਇਹ ਹੈ ਕਿ ਥੋੜ੍ਹੀ ਜਿਹੀ ਹੰਢਣਸਾਰ ਹੁੰਦੀ ਆ, ਅਤੇ ਇੱਕ ਕਹਿ ਲਓ ਵੀ ਤੁਸੀਂ ਦੇਖਣ ਨੂੰ ਉਹ ਸੋਹਣੀ ਲੱਗਦੀ ਹੈ, ਇਹਦੇ ਕਰਕੇ ਜਿਹੜੇ ਆਪਣੇ ਲੋਕ ਆ ਉਹਨੂੰ ਜ਼ਿਆਦਾ ਪਸੰਦ ਕਰਦੇ ਆ। ਹੁਣ ਦੇਖੋ ਜੀ, ਅਸਲ 'ਚ ਨਾ ਕੋਈ ਵੀ ਚੀਜ਼ ਆ, ਜਦੋਂ ਕੋਈ ਵੀ ਆਪਾਂ ਤੁਸੀਂ ਇੱਥੇ ਸਾਰੇ ਕਿੱਤਿਆਂ ਦੀ ਟ੍ਰੇਨਿੰਗ ਹੀ ਲੈ ਰਹੇ ਹਾਂ, ਤਾਂ ਇੱਕ ਚੀਜ਼ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੁੰਦਾ ਕਿ ਹਰੇਕ ਚੀਜ਼ ਨੂੰ ਆਪਦਾ ਟਾਈਮ ਚਾਹੀਦਾ ਹੁੰਦਾ। ਜਿਵੇਂ ਅੱਜ ਤੁਸੀਂ ਟ੍ਰੇਨਿੰਗ ਲਈ, ਜਿਉਂ ਤੁਸੀਂ ਕਹੋਗੇ ਯਾਰ ਕੱਲ੍ਹ ਨੂੰ ਮੈਂ ਇਸੇ ਕੰਮ ਨੂੰ ਕਮਰਸ਼ੀਅਲ ਲੈਵਲ 'ਤੇ ਕਰ ਲਾਂਗੇ, ਤਾਂ ਉਹ ਬਹੁਤ ਵੱਡਾ ਰਿਸਕ ਹੋ ਜਾਂਦਾ, ਕਿਉਂਕਿ ਟ੍ਰੇਨਿੰਗ 'ਚ ਤੁਹਾਨੂੰ ਬੇਸਿਕ ਜਾਣਕਾਰੀ ਸਾਰੀ ਮਿਲ ਜਾਣੀ ਹੈ, ਠੀਕ ਹੈ ਨਾ ਜੀ, ਬਟ ਮੌਕੇ ਦੇ ਹਰੇਕ ਸਾਲ ਹਾਲਾਤ ਬਦਲਦੇ ਰਹਿੰਦੇ ਆ, ਹਰੇਕ ਦਿਨ ਬਦਲਦੇ ਰਹਿੰਦੇ ਆ। ਮੰਨ ਲਓ ਕਿਸੇ ਦਿਨ ਮੀਂਹ ਜ਼ਿਆਦਾ ਪੈ ਗਿਆ, ਮੰਡੀ ਨਹੀਂ ਲੱਗੀ, ਉਹਨੂੰ ਤੁਹਾਨੂੰ ਆਪਦੀ ਪ੍ਰੋਡਿਊਸ ਦਾ ਕਿਵੇਂ ਕਰਨਾ ਪੈਣਾ, ਠੀਕ ਆ? ਉਹਨੂੰ ਥੱਲੇ ਰੱਖ ਦਿੱਤਾ, ਇੱਕ ਗੱਡਾ ਬਣਾ ਲਓ 2x2 ਦਾ, ਠੀਕ ਹੈ, 2 ਗੱਡੇ ਬਣਾ ਲਓ, ਤੇ ਉਹਦੇ ਵਿੱਚ ਕੀ ਕਰਨਾ ਹੈ ਕਿ ਉਹ ਪੱਤੇ ਰੱਖ ਦਿੱਤੇ ਜਾਂ ਸੁੱਕੀ ਮਿੱਟੀ ਪਾ ਦਿੱਤੀ, ਉਹਦੇ ਵਿੱਚ ਕੁਛ ਨਾ ਕੁਛ ਕੀਟਾਣੂ ਹੋਣਗੇ, ਉਸਦੇ ਉੱਤੇ ਜਿਹੜਾ ਸਬਜ਼ੀਆਂ ਛਿਲੀਆਂ, ਫਰੂਟ ਦਾ ਛਿਲਕਾ ਬਚ ਗਿਆ, ਜੋ ਵੀ ਸਬਜ਼ੀ ਬਚੀ ਉਹ ਵਿੱਚ ਪਾ ਲਓ,
ਤੁਹਾਡੇ ਕੋਲ ਖੱਟੀ ਲੱਸੀ ਬਚਦੀ ਕੁਛ ਬਚਦੀ ਹੋਏਗੀ ਉਹਦਾ ਛਿੱਟਾ ਮਾਰ ਦਿਓ। ਫਿਰ ਇੱਕ ਦਿਨ ਹੋ ਗਿਆ ਜੇ ਖਤਮ ਹੋ ਗਿਆ ਅੱਜ ਦਾ ਦਿਨ, ਫਿਰ ਉਸ 'ਤੇ ਜਾਂ ਪੱਤੇ ਦੀ ਲੇਅਰ ਲਾ ਦਿਓ ਜਾਂ ਮਿੱਟੀ ਦੀ ਲੇਅਰ, ਤਾਂ ਕਿ ਉਹ ਕਜਿਆ ਰਹੇ, ਨਹੀਂ ਤਾਂ ਉਸ 'ਤੇ ਕੀ ਹੋਏਗਾ ਮੱਖੀਆਂ ਮੱਛਰ ਆਉਣਗੇ, ਬਦਬੂ ਵੀ ਆਏਗੀ। ਜਦੋਂ ਕਜਿਆ ਰਹੇਗਾ ਅਤੇ ਥੱਲੋਂ ਜਿਹੜੀ ਤੁਸੀਂ ਖੱਟੀ ਚੀਜ਼ ਪਾਈ ਹੈ ਉਹਦੇ ਨਾਲ ਉਹਦੀ ਫਰਮੈਂਟੇਸ਼ਨ ਹੋਣੀ ਸ਼ੁਰੂ ਹੋ ਜਾਏਗੀ। ਇਸ ਤਰ੍ਹਾਂ ਤੁਸੀਂ ਉਹ ਜਿਹੜਾ ਹੈ ਪਿੱਟ ਉਹ ਤੁਸੀਂ ਜਦੋਂ ਤੱਕ ਭਰਦਾ ਨਹੀਂ ਰੋਜ਼ ਪਾਓ ਆਪਣਾ ਗਿੱਲਾ ਕੂੜਾ ਉੱਤੇ, ਫਿਰ ਮਿੱਟੀ ਜਾਂ ਪੱਤੇ ਪਾ ਦਿਓ, ਠੀਕ ਹੈ ਨਾ। ਇਸ ਤਰ੍ਹਾਂ ਜਦੋਂ ਤੱਕ ਉਹ ਪਿੱਟ ਪੂਰਾ ਭਰ ਜਾਂਦਾ ਫਿਰ ਉਹਨੂੰ ਮਿੱਟੀ ਦੇ ਨਾਲ ਦੱਬੋ, ਠੀਕ ਹੈ। ਤਿੰਨ ਕੁ ਮਹੀਨੇ ਬਾਅਦ ਤੁਸੀਂ ਉਹਨੂੰ ਜਦੋਂ ਹਿਲਾਓਗੇ ਨਾ ਇਸ ਤਰ੍ਹਾਂ, ਤੁਸੀਂ ਦੇਖੋਗੇ ਕਿ ਅੰਦਰ ਜਿਹੜਾ ਵੀ ਸਮਾਨ ਸੀਗਾ ਗੰਦਾ ਸ਼ੁਰੂ ਹੋ ਗਿਆ, ਥੋੜ੍ਹੀ ਥੋੜ੍ਹੀ ਸਮੈਲ ਵੀ ਆ ਸਕਦੀ ਹੈ। ਜੇ ਤੁਹਾਨੂੰ ਲੱਗ ਰਿਹਾ ਕਿ ਅਗਰ ਹਲੇ ਉਹ ਨਹੀਂ ਹੋਇਆ ਤਾਂ ਉਹਨੂੰ ਹਿਲਾ ਕੇ ਫਿਰ ਤੋਂ ਉੱਤੇ ਮਿੱਟੀ ਪਾ ਕੇ ਬੰਦ, ਠੀਕ ਹੈ। ਫਿਰ ਜਦੋਂ ਉਹ ਵਾਲਾ ਪਿੱਟ ਬੰਦ ਹੈ ਤੁਸੀਂ ਦੂਜਾ ਪੜ੍ਹਨਾ ਸ਼ੁਰੂ ਕਰ ਸਕਦੇ ਹੋ, ਜਾਂ ਹੁਣ ਜਿਵੇਂ ਇਹ ਮਟਕਾ ਹੈ, ਠੀਕ ਹੈ ਨਾ, ਮਟਕੇ ਵਿੱਚ ਵੀ ਕਰ ਸਕਦੇ ਹੋ। ਸਾਡੇ ਕੋਲ ਜਿਵੇਂ ਇਹ ਕੈਂਪਰ ਨਹੀਂ ਹੈਗੇ, ਅਸੀਂ ਤਾਂ ਬਾਜ਼ਾਰ ਤੋਂ ਇਸ ਤਰ੍ਹਾਂ ਦੀ ਬਾਲਟੀਆਂ ਖਰੀਦੀਆਂ ਹੋਈਆਂ, ਬਾਲਟੀ ਦੇ ਥੱਲੇ ਇੱਕ ਮੋਰੀ ਹੈ, ਜੇ ਗਿੱਲੀ ਚੀਜ਼ ਕੁਛ ਵੀ ਪਾ ਰਿਹਾ ਉਹਦਾ ਨੀਚੇ ਇੱਕ ਹੁੰਦਾ, ਉਹ ਥੱਲੇ ਨਿਕਲ ਜਾਏਗਾ, ਠੀਕ ਹੈ। ਅਤੇ ਉਹ ਜਿਹੜਾ ਡੱਬਾ ਹੈ ਉਹਨੂੰ ਮੈਂ ਫਿਰ ਜਦੋਂ ਭਰ ਗਿਆ 15-20 ਦਿਨ ਤੱਕ ਫਿਰ ਦੂਜੇ ਡੱਬੇ 'ਚ ਪਲਟ ਦਿਆ ਅਤੇ ਉਹ ਡੱਬਾ ਫਿਰ ਵਾਪਸ ਫਿਰ ਤੋਂ ਯੂਜ਼ ਕਰਨਾ ਸ਼ੁਰੂ ਕਰ ਦਿੱਤਾ। ਮੇਰੇ ਕੋਲ 4 ਬਾਲਟੀਆਂ ਨੇ, ਇੱਕ ਦੋ ਇੱਕ, ਤਾਂ ਉਹ 4 ਵਾਰੀ ਪਲਟਿਆ ਜਾਂਦਾ ਅਤੇ ਆਲਮੋਸਟ 4 ਮਹੀਨੇ ਤੱਕ, ਇਹ 3 ਤੋਂ 4 ਮਹੀਨੇ ਤੱਕ ਇਹ ਖਾਦ ਰੈਡੀ ਹੋ ਜਾਂਦੀ ਹੈ, ਇਹਨੂੰ ਵਾਪਸ ਖੇਤਾਂ 'ਚ ਗਮਲਿਆਂ 'ਚ ਪਾ ਲਓ, ਠੀਕ ਹੈ। ਹੁਣ ਜਿਵੇਂ ਨਿੰਬੂ ਹੈ, ਨਿੰਬੂ ਦੇ ਛਿਲਕੇ ਹੋ ਗਏ, ਠੀਕ ਹੈ, ਔਰੇਂਜ ਦੇ ਛਿਲਕੇ ਹੋ ਗਏ, ਕੇਲੇ ਦੇ ਛਿਲਕੇ ਹੋ ਗਏ, ਮਿਕਸ ਨਹੀਂ ਕਰਨਾ, ਠੀਕ ਹੈ। ਇਹ ਬੋਟਲ ਦੋ, ਇਹ ਬੋਟਲ, ਠੀਕ ਹੈ, ਇੱਕ ਬੋਟਲ ਦਾ 1:3:7, ਠੀਕ ਹੈ। ਇੱਕ ਹਿੱਸਾ ਤੁਸੀਂ ਪਾਉਣਾ ਹੈ ਗੁੜ, ਠੀਕ ਹੈ, 3 ਹਿੱਸੇ ਪਾਉਣੇ ਨੇ ਛਿਲਕੇ, ਕਿਸੇ ਵੀ ਇੱਕ ਫਰੂਟ ਦੇ, ਨਿੰਬੂ ਦੇ ਜਾਂ ਬਨਾਨਾ ਦੇ, ਜਿਹੜੇ ਪਲਾਸਟਿਕ ਦੇ ਹੁੰਦੇ ਨੇ ਇਹ ਜੋ ਕੋਕੀ ਬੋਟਲ ਹੁੰਦੀ ਹੈ ਉਹਦਾ, ਉਸ ਤਰ੍ਹਾਂ, ਅਤੇ ਬਾਕੀ 7 ਪਾਰਟ ਪਾ ਦੇਣਾ ਪਾਣੀ, ਉਹਦੇ ਨਾਲ ਕੀ ਹੋਏਗਾ ਉਹਨੂੰ ਬੰਦ ਰੱਖਣਾ, ਠੀਕ ਹੈ। ਹੁਣ ਅਗੇਨ ਗੁੜ ਦੇ ਨਾਲ ਫਰਮੈਂਟੇਸ਼ਨ ਹੋਣੀ ਸ਼ੁਰੂ ਹੋ ਜਾਏਗੀ, ਜਦੋਂ 2-3 ਦਿਨ ਨਿਕਲ ਕੇ ਤੁਹਾਨੂੰ ਦਿਖੇਗਾ ਕਿ ਉਹਦੇ 'ਚ ਨਾ ਗੁਬਾਰੇ ਜਿਹੇ ਫੁੱਟ ਨੇ, ਹਲਕਾ ਜਿਹਾ ਖੋਲੋ ਫਿਰ ਵੈਸੇ ਬੰਦ, ਜਿਹੜੀ ਹਵਾ ਸੀ ਉਹ ਬਾਹਰ ਨਿਕਲਦੀ, ਅਤੇ ਇਹ ਵੀ ਅਰਾਊਂਡ 90 ਦਿਨ ਤੱਕ ਬਾਇਓਇਨਜ਼ਾਈਮ ਰੈਡੀ ਹੋ ਜਾਂਦਾ। ਫਿਰ ਇਹਨੂੰ ਪੁਣ ਲਓ, ਪੁਣ ਕੇ ਕਰਨਾ ਕੀ ਹੈ, ਇਹਦਾ ਡਾਇਲੂਟ ਕਰ ਦੇਣਾ, 1 ਪਾਗ ਬਾਇਓਇਨਜ਼ਾਈਮ, 10 ਪਾਗ ਪਾਣੀ, ਠੀਕ ਹੈ ਜੀ। ਅਤੇ ਉਹਨੂੰ ਕੀ ਕਰਨਾ ਹੈ, ਅਸੀਂ ਜਿਵੇਂ ਪੋਚੇ ਲਾਉਂਦੇ ਹਾਂ ਜਾਂ ਬਰਤਨ ਮਾਂਜਦੇ ਹਾਂ, ਠੀਕ ਹੈ ਨਾ, ਬਰਤਨ ਵਿੱਚ ਜੇ ਤੁਸੀਂ ਰੀਠਾ ਜਾਂ ਇਸ ਤਰ੍ਹਾਂ ਆਮਲਾ ਲੈ ਕੇ ਉਹਦਾ ਜਦੋਂ ਝਾਗ ਬਣ ਜਾਏਗਾ ਉਹਦੇ 'ਚ ਨਾਲ ਦਸਤ, ਬਰਤਨ ਜਿੰਨੇ ਵੀ ਗੰਦੇ ਹੁੰਦੇ ਨੇ, ਕਹਿੰਦੇ ਨੇ ਨਿੰਬੂ ਦਾ ਉਹ ਮਤਲਬ, ਇਹਨੂੰ ਅਸੀਂ ਕੀ ਕਰਦੇ ਹਾਂ ਜਿਵੇਂ ਰੱਖ ਲੈ ਰਹੀ ਜਾਂ ਥੋੜ੍ਹਾ ਜਿਹਾ ਜਿਹੜਾ ਬਾਜ਼ਾਰ ਤੋਂ ਲਿਕੁਇਡ ਮਿਲਦਾ ਉਹਦੇ 'ਚ ਮਿਕਸ ਕਰ ਦਿੰਦੇ ਹਾਂ, ਬੜੀ ਜਲਦੀ ਸਾਫ਼ ਹੋ ਜਾਂਦਾ, ਸਮੈਲ ਵੀ ਚੰਗੀ ਆਉਂਦੀ ਹੈ, ਸਿੰਕ ਸਾਡੇ ਕੋਲ ਸਟੀਲ ਦੇ ਨੇ ਉਹ ਚੰਗੇ ਸਾਫ਼ ਹੋ ਜਾਂਦੇ ਨੇ, ਬਾਥਰੂਮ ਦੇ ਨਲਕੇ ਬਾਥਰੂਮ ਦੀ ਟਾਈਲਾਂ ਪੀਲੀਆਂ ਪੈ ਜਾਂਦੀਆਂ ਨੇ ਉਸ 'ਤੇ, ਜਾਂ ਜੇ ਇਹਨੂੰ ਸਪਰੇਅ ਕਰੋਗੇ ਉਹੀ ਪਾਰਟ 1-10 ਦਾ ਕੀਤਾ, ਅਤੇ ਜਿਹੜੇ ਫੁੱਲ ਨੇ ਜਾਂ ਖੇਤਾਂ 'ਚ ਜਿਹੜੀ ਵੀ ਕਰੋਪ ਹੈ ਉਹਦੇ 'ਤੇ ਜ਼ਿਆਦਾ ਫਲ ਆਏ, ਠੀਕ ਹੈ ਜੀ। ਆਓ ਜੀ।